जस टीवी देख रहे हो तुसी, मैं केपी सिंह टू द पॉइंट में तुहाडा सब का स्वागत करता। करोना वायरस की यह दूजी लहर दसी जा रही है देश के विच, जिस दे विचाले नवे नवे स्ट्रेन सामने आ रहे हैं। यूके का स्ट्रेन, साउथ अफ्रीका का स्ट्रेन, ब्राज़ील का स्ट्रेन, ये भारत सरकार के सेहत मंत्रालय की स्टेटमेंट है। उन्होंने मुताबिक ये स्ट्रेन है जोड़े सामने आ रहे हैं। पंजाब के भी मुख्यमंत्री ने यह बयान जारी किया कि यूके दे स्ट्रेन के 81% मामले है जोड़े वो पंजाब नू परेशान कर रहे हैं। जिन्हें सैंपल दे उन्होंने औसत कढ़ी सी उस मुताबक उन्होंने दस्या। इस विचाले सियासतदान है जोड़े वो फैसले लै रहे हैं, जोड़े सेहत मंत्रालय है वह फैसले कर रहे हैं, तो आम लोग है जोड़े वो कई थां ते दुविधा विच है, कई थावां ते लोगों को जागरूक किया जा रहा है। तो सारे सामने एको सवाल है कि इस नवे स्ट्रेन के नाल जिहड़ियां होर किस्मां साढ़े सामने आ रही, होर वेरियंट साढ़े सामने आ रहे हैं, उन्हां लड़िया किवें जावे। असीं सवाल एको पुछांगे, करोना दे किन्ने स्ट्रेन। सवाल इस चर्चा के जिहड़ा असीं पुछांगे, सवाल असीं इह पुछांगे, देश में करोना की दूजी लहर विचाले पंजाब च किन्ना खतरा। तो दो खास मेहमान साडे नाल मौजूद ने, उन्हां दा तारुफ करा रहे हैं, उन्हां तों समझण की कोशिश करांगे कि असी तुसी जागरूक किवें हो सकते। डॉक्टर श्याम सुंदर दीप्ति, प्रोफेसर ने कम्यूनिटी मैडिसन के, पब्लिक हैल्थ नूं चंगी तरह समझते हैं, तो यह सारा मसला कम्यूनिटी मैडिसन के नाल जुड़िया होया, पब्लिक हैल्थ नाल जुड़िया होया। तो डॉक्टर दीप्ति ने बहुत खोजा भी की, बड़े पेपर आर्टिकल लिखते रहते हैं, तो इन्हों चंगी तरह समझ हैगी है कि आम लोगों में डर क्यों जहा हों, प्रशासन है सरकार किस तरीके काम करती हैं, वो इन्हें समझ की कोशिश करेंगे। डॉक्टर श्याम सुंदर दीप्ति सर, तुहाडा बहुत स्वागत है सर। डॉक्टर रमनीक सिंह बेदी, ये वाइस प्रेजिडेंट ने IMA दे, ते डॉक्टर रमनीक सिंह बेदी हरा को अक्सर मरीज आते रहते हैं, तो उन्होंने मरीजों में किहो जिहियां शिकायतां पाईआं जा रही, तो पंजाब विच यूके स्ट्रेन वाली जिहड़ी गल की जा रही उसका मतलब है कि है, डॉक्टर बेदी समझ की कोशिश करांगे। डॉक्टर रमनीक सिंह बेदी, तुहाडा बहुत स्वागत है सर। सब तो पहला सवाल डॉक्टर दीप्ति तुहानूं करना चाहूँगा। डॉक्टर दीप्ति, जो साढ़े कोले सरकार ने जो दस्या हैगा, सरकार दे सेहत महकमे ने दस्या है, उन्दे मुताबक यूके, साउथ अफ्रीका, ब्राज़ील दे स्ट्रेन है, डबल म्यूटेशन की गल की जा रही है सर, इस नूं आम लोगों को समझाना होवे सर, किवें समझाया जा सकता है? वायरस जिहड़ा है खास तौर पर, मतलब कि आप हरेक जी बोलिए, बैक्टीरिया होंगे, एक वायरस होंगे है, तो जो वायरस है वो अपने आप फुल ऑर्गन नहीं होंगे, वो जो है हजे ट्रांजिशन फेज में होंगे है, बच्चे भी हजे वो बनना शुरू करता है, सेल होता है नहीं होंगे, इसलिए थोड़े जे मतलब कि न्यूक्लियस होता है, थोड़ा जा RNA DNA जो जेनेटिक मटीरियल होंगे है, ये कहा जाता है, ये शुरू तो ही है कि जो वायरस है अपने आप के अपना रूप बदलता रहता है, क्योंकि ये हजे ये बन रहा होंदा है, आप ये कह नहीं सकते कि वायरस अपने आप कोई पूरा बनया हुआ सैल है, इस करके इन स्टेट बदलते रहते हैं। अज असी गल कर रहे हैं, वैसे तो विचकार दे विच भी जो पिछले साल भी सितंबर दे विच भी आप कह सकते हैं कि उदों ही गल चल पई सी कि नवे स्ट्रेन आने शुरू हो गए ने, ते नाले वैक्सीन बन रहा सी, नाले स्ट्रेन की गल चल रही थी, नाले फिर ये भी आ रहा सीगा कि जे स्ट्रेन नवे आ रहे ने तो फिर वैक्सीन किवें करूगी, ये सवाल पिछले साल के ही सवाल है, पर हुण जिहड़ा हैगा एक्चुअली जो अभी गल कर रहे हैं अज के समय की दसी है, एक ब्राज़ील का है, साउथ अफ्रीका का है, यूके का है, तो इंडिया के जरा यूके का जो स्टेट पहला भी मतलब कि उदो क्या वो भी यूके का ही क्या गया, हूँ पंजाब खास तौर पर जो अज वड्डी खबर है अपने चीफ मिनिस्टर उन्होंने कि पंजाब के 400 टेस्ट किए हैं, उन्होंने 80% जो केस ने वह यूके स्टेट के है, स्ट्रेन बदलना जो है वो अपने आप में मान के चलना चाहिए है कि यह स्ट्रेन एक नहीं रहेगा। जो वैक्सीन आई थी उदो भी यह गल चली सी, जो वैक्सीन असं ले आते हैं सारे स्ट्रेन के उत्ते काम करेंगे, क्योंकि जो आप गल करिए करोना फैमिली की, यह करोना एक फैमिली का जरा जरा असं इन COVID-19 क्या है, ये एक बड़ा परिवार असं करोना फैमिली कहते हैं, तो करोना फैमिली के जो बाकी पुराने मतलब कि वायरस ने जो नवा वायरस है ये सारे बदले हुए रूप ही है, असं ये नहीं कहते भी यह करोना कोई नवा है, न्यू करोना वायरस है, न्यू करोना फैमिली का जो वायरस है वह आया है, हम उसके स्ट्रेन मतलब कि बदलने बदलने, तुम देखो कि
ਤੋ ਵੈਕਸੀਨ ਦੀ ਗੱਲ ਹੈਗੀ ਇਹਨੂੰ ਆਮ USA ਵਿੱਚ ਇਹਨੂੰ ਹਰ ਸਾਲ ਜਿਹੜਾ ਹੈਗਾ ਇਹ ਹੁੰਦਾ ਹੈਗਾ ਤੇ ਉਹਨੂੰ ਫਲੂ ਕਹਿੰਦੇ ਕਿ ਨਹੀਂ ਆਪਾਂ ਵੀ ਅਕਸਰ ਕਹਿੰਦੇ ਹੈਗੇ ਆ ਵੀ ਵਾਇਰਲ ਬੁਖਾਰ ਚੱਲਿਆ ਹੋਇਆ ਹੈਗਾ ਡਾਕਟਰ ਸਾਹਿਬ ਨੂੰ ਜ਼ਿਆਦਾ ਪਤਾ ਹੋਊਗਾ ਕਿ ਪ੍ਰੈਕਟਿਸ ਮਤਲਬ ਕਿ ਡਾਕਟਰ ਨੇ ਪ੍ਰੈਕਟਿਸ ਨਹੀਂ ਕਰਦਾ ਕਿਉਂਕਿ ਮੈਂ ਤਾਂ ਪ੍ਰੀਵੈਂਸ਼ਨ ਤੇ ਕਮਿਊਨਿਟੀ ਮੈਡੀਸਨ ਦਾ ਬੰਦਾ ਹੈਗਾ ਪਰ ਫਿਰ ਵੀ ਅਸੀਂ ਗੱਲ ਆਪਾਂ ਸੁਣਨੇ ਆ ਕਿ ਅੱਜ ਕੱਲ੍ਹ ਵਾਇਰਲ ਬੁਖਾਰ ਚੱਲਿਆ ਹੋਇਆ ਹੈ ਦੋ ਹੋਇਆ ਹੈ ਜਿਹੜਾ ਮਾਰਚ ਅਪ੍ਰੈਲ ਦਾ ਫਿਰ ਸਪਤੰਬਰ ਅਕਤੂਬਰ ਦਾ डॉक्टर जी फिर वापस आऊंगा थोड़ी आवाज मेरे को थोड़ी कट के आ रही है। डॉक्टर अमरीक सिंह बेदी सर एक जो डॉक्टर साहब गल करते पे सीगे फ्लू है जिहड़ा के असी कह रहे हैं आम भाषा में कहने फ्लू चलिया होया बुखार फैलिया होया यह पाँ चीज़ असं आम तौर पर वरते सके हूँ सारे शब्द करोना फैमिली वरतन लग पे है हूँ तो सर फैमलियाँ डरिया पैमिलज डर डर पी डॉक्टर अमरीत सिंह बेदी वो तो डॉक्टर को जान तो भी घबरा पर किसी को माड़ा मोटा फ्लू भी हो जाए वो भी डरता पाया मैंने कितने कोविड तो नहीं है करोना तो नहीं है डॉक्टर अमरीत सिंह बेदी अं चाहते हैं डर खत्म किया जाए सर जागरूक किया जाए। देखो मतलब तो पिछली जी अच्छी डिस्कशन की सेंटेंस अजे तक भी बड़ा अच्छी तरह याद है कि डरना नहीं मैं सावधानी जी है असी कायम रखनी है जी। तो अभी ये नहीं कह अपनी प्रिकॉशन नहीं रखनी डरन ना कुछ नहीं होएगा पर प्रिकॉशन वरतने जी है वो भी बहुत जरूरी ने। मैं डॉक्टर साहब की चर्चा को थोड़ा जा अगे लेके जाना चाहना है कि जी म्यूटेशन की गल करते हैं और वैक्सीन की कितनी एफिकेसी म्यूटेंट जीन्स में होगी मैं वो चर्चा में थोड़ा जा विस्तार में मैं गल करना चाहना है कि जिवें एग्जाम्पल के तौर पर गिरगिट है उन्हें सानू सबनू पता है कि गिरगिट अपना रंग बदलती है आकार थोड़ा बहुत बदलती हैगी है मगर वो गिरगिट का जड़ा अपना जड़ा परसनैलिटी हैगी गिरगिट वर्गी रही है। सो मेन चीज गिरगिट की गिरगिट ही रहेगी वो रंग चाहे कुछ भी बदल रहे हूँ करोना जी जिम्मे डॉक्टर साहब ने भी दसिया कि एक फैमिली हैगी है और यदि फैमिली की एक खासियत है कि यह म्यूटेशन जी ये बड़ा कॉमन हैगा और एक दो नहीं कैपेबल हैगी हजारों म्यूटेशन करने के सो यह म्यूटेशन का मतलब होंगे कि थोड़ा बहुत कितने आकार चेंज हो गया कुछ चेंज हो गया और खास करके जो स्टडीज हुई अजे तक आई हैं उदे विच मैं समझदा है कि जिहड़ा यूके का स्ट्रेन हैगा ये स्प्रेडेबिलिटी यदि बहुत ज़्यादा हैगी है मगर यदि घातकता जी है वो उन्नी नहीं है जिनी के साउथ अफ्रीकन स्ट्रेन की मनी गई है। सो अगर आप इस पक्षों गल करिए तो मैं समझदा कि भी असी वी आर लकी कि भाई साढ़े को जो स्ट्रेन है वह 80% जो स्ट्रेन है यूके स्ट्रेन जरा रेशो दसी है लाइने दसी है वह दसी है 20.1.1.7 34 सैंपल लए गए सर वह दसिया गया ब्राजीलन की जी दसी गई है 20.1 दसी गई है सर साउथ अफ्रीकन की दसी गई है 0.1.351 वाले गल करते हैं आर्मी वाले गल करते हैं डॉक्टर गल करते हैं साइंटिस्ट गल करते हैं ये जी मैं समझता कि तुसी सवाल बड़ा अच्छा पूछे बट अगर मैं इन जवाब के तौर पर दसना चाहवा आई डोंट थिंक जनरल पब्लिक दे डोमेन विच ये गल्लां आणियां भी चाहीदियां नहीं बिल्कुल ठीक है सर मैं इस करके समझना चाह रहा इस करके समझना चाह रहा तुसीं कहा ना कि साउथ अफ्रीकन जिहड़ा ब्राजीलियन है जिहड़ा स्ट्रेन है यूके का स्ट्रेन है उहदे च हले खतरनाक किहड़ा सर मैं इस करके सवाल यह किया सीगा जिहड़ी लाइन ही दसी जा रही है इहदे मुताबक किहड़ा खतरनाक है यस जो अजे तक स्टडीज आई है देखो नाउ प्रॉब्लम यह है कि यह जितने भी कोविड हैगा सिर्फ एक साल के विच यह होया है म्यूटेशन जी हुई है वह भी 3-4 महीने तो म्यूटेशन जी है उसके बारे गल की जा रही है। सो सारी चीज़ा इनिया नवी ने कि मैं आज भी कोई गल करता या कोई साइंटिस्ट भी ये बारे कोई गल करता है तो अगले 10 दिन बाद 3 बंदे होर इन कॉन्ट्राडिक्ट भी कर देंगे ने। सो यह गल्ला जी है बड़े छोटे समय के बड़ी जल्दी हुई है
बट यूके का स्ट्रेन डेफिनेटली बेटर है साउथ अफ्रीकी स्ट्रेन नाल। चलो मैं एक छोटा ब्रेक लेना साहब, ब्रेक तो वापस आवांगे। डबल म्यूटेंट वेरियंट की गल की गई है, ये देश के 18 सूबे में हुण तक दसा जा रहा है, तो महाराष्ट्र पंजाब ते गुजरात इत्थे लगातार केस वधदे जा रहे हैं। थोड़ी संजीदा चर्चा ये विशा मंगता, तो कोशिश कर रही हैं कि संजीदा चर्चा करिए, तुहानू असी दस सकीए इन्हां मेहमानां जरिए कि असल में मामला है की है, स्ट्रेन किन्ने तरह के है, स्ट्रेन किन्ने खतरनाक है, तो इस स्ट्रेन के विचाले मास्क ते वैक्सीन काम की कर रहे हैं। वापस आ रहे सवाल इको पुछ रहे हैं, सवाल असं ये पुछ रहे हैं कि देश में कोरोना की दूजी लहर विचाले पंजाब च किन्ना खतरा। डॉक्टर दीप्ति मेरे को जिहड़ी रिपोर्ट पई है सर, मैं उस रिपोर्ट के मुताबिक ही गलबात कर रहा तुहाडे नाल, इन च 771 वेरियंट्स दसे गए है, 10,787 पॉजिटिव सैंपल है सर, उन्होंने 771 वेरियंट दसे गए है, तो अभी भी इस बारे तुहानू चंगी तरह पता होगा, तुसीं अक्सर रिसर्च करते रहने हो। डॉक्टर साहब तुसीं करोना फैमिली का जिक्र किया सीगा सर, असी जो एक मरीज हुंदा हुंदा एक राइट हुंदा सर पुछना डॉक्टर नूं भी सर मैनूं तकलीफ की हैगी है, जो तुहाडे कोले कोई मरीज आउंदा जां डॉक्टर बेदी कोले कोई मरीज आउंदा वो पुछूगा मैनूं सर करोना का किहड़ा स्ट्रेन है, जां तुहाने पुछूगा कि किस हद तक मैनूं यह घातक बीमारी लगी हुई है, डॉक्टर साहब उहनूं किवें समझाओगे तुसीं? तो पहली गल तो है कि जरा पहली बार असं जो इस स्ट्रेन की गल कर रहे हैं कदे बीमारिया के मतलब कि वायरल अवतार की मैं पहला भी गल की थी, असं कदे इन्हां स्ट्रेन के चक्कर नहीं पे। डॉक्टर बेदी ने सही गल कही थी भी कुछ गल्लां जिहड़ियां होंदियां ने वो टैक्निकली मतलब कि मैडिकल माहर वास्ते होंदियां ने, जिहड़ियां उन्होंने वो लभनियां होंदियां ने, रिसर्च उन्हां दा मतलब सिर्फ रिसर्च होंदा हैगा। जे मैं म्यूटेशन की गल किस केस से कर रहा, ये म्यूटेट करता है इस वेरियंट इस करके आते जाते हैं, पर सवाल यह है कि वह वेरियंट जिहड़े ने अगों प्रभाव की कर रहे, फैल कि रहे हैं, जे सारिया का बचन का तरीका इको हैगा, जे साडे कोल जो जो भी ट्रीटमेंट अज की डेट हैगी है वो सारे वास्ते इको हैगी है, मैं नहीं लगता कि मरीज वास्ते कोई वेरियंट इना मायने रखता हैगा। इन मैं तैनू जो पिछली बार भी गल की थोड़ी जी पोलीटिकल साइंस हैगी है कि जो पोलिटिक्स के हाथ के खाया गया तो तुम एक नवे स्ट्रेन का नाम लैके वो सिचुएशन फिर पैदा करो, होगा खड़ा करो ताकि लोग सवाल करने शुरू कर, मैनू कि स्ट्रेन है, मैनू कोई बारह घातक स्ट्रेन तो नहीं है, जो कि आप गल कर रहे हैं भी असली बेली बचा दा जी। तुसीं ठीक कह रहे हो डॉक्टर दीप्ति, कुछ चीज़ा रिसर्च लई हुंदियां, कुछ चीज़ा खोज लई हुंदियां ने, पर पता नहीं अज मेरा पता नहीं अज क्यों मन करता पाया कि टैक्नीकली चीज़ा सर मैं भी समझ लवां, मैनू भी पता लग जूगा असल विच मामला है की है, मैं तां सर सवाल कर रहा डॉक्टर दीप्ति। चलो वापस आऊँगा तुहाडे कोले, वापस आऊँगा डॉक्टर बेदी, मैं तुहानू टैक्नीकल सवाल नहीं कर रहा सर, मैं एक सवाल यह कर रहा कि जिहड़ा तुसी म्यूटेंट की गल की है वेरियंट की, साडे कोले रिपोर्ट जिहड़ी हैगी है सरकार ने दसी है 18 सूबियां दे विच है सर, ये सर 18 सूबियां दे विच होण दा मतलब है कि साडा बहुत आबादी का वड्डा हिस्सा जिहड़ा उस दे विच ये डबल म्यूटेंट वेरियंट है जिहड़ा फैल चुकिया। डॉक्टर बेदी उस तो बचण लई कोई वखरा उपा करना पऊगा जां इही मास्क वैक्सीन ही है? बहुत ही सही सवाल पूछे है क्योंकि एदा म्यूटेशन नाल कोई तल्लक नहीं हैगा, जिवें डॉक्टर साहब ने भी किया एदे बचाव दे जिहड़े तरीके ने वो बड़े सरल ते आसान तरीके ने, मास्क पहनो और मास्क जिथे तक हो सके कपड़े का मास्क ना पहनो, जिहड़े फैशन वाले मास्क ने वो फैशन दे तौर ते ना पहनो, अगर तुसी N95 या कोई इहो जिहा जिहड़ा मेडिकल मास्क है ਉਹ ਪਹਿਨੋਗੇ ਤੇ ਉਹਦੇ ਨਾਲ ਬਚਾਵ ਜਿਹੜਾ ਹੈਗਾ ਉਹ ਬੈਟਰ ਹੋਏਗਾ। ਸੋਸ਼ਲ ਡਿਸਟੈਂਸਿੰਗ ਜਿਹੜੀ ਹੈਗੀ ਹੈ 2 ਗਜ਼ ਦੀ ਦੂਰੀ ਇਹਦਾ ਇਹਦਾ ਇਹਦੇ ਨੂੰ ਪੂਰੀ ਪਾਲਣਾ ਕਰਨੀ ਹੈ। ਡਾਕਟਰ ਬੇਦੀ ਮਾਫ ਕਰਨਾ ਰੋਕ ਰਿਹਾ ਤੁਹਾਨੂੰ ਮੈਂ, ਡਾਕਟਰ ਬੇਦੀ ਸਰ ਅੱਜ ਵੀ ਜ਼ਰੂਰਤ ਹੈ N95 ਦੀ ਜਾਂ N95 ਤੋਂ ਇਲਾਵਾ ਜਿਹੜੇ ਬਾਕੀ ਮਾਸਕ ਹੈਗੇ ਨਾਰਮਲ ਉਹ ਅਸੀਂ ਨਹੀਂ ਪਹਿਨ ਸਕਦੇ ਸਰ? ਮੈਂ ਸਾਇੰਟਿਸਟ ਨੇ ਪ੍ਰੂਵ ਕੀਤਾ ਜਿਹੜੇ ਕੱਪੜੇ ਦੇ ਮਾਸਕ ਨੇ ਉਹਦੇ ਵਿੱਚ ਜਿਹੜੀ ਵਾਇਰਸ ਦੇ ਜਿਹੜਾ ਪਾਰਟੀਕਲ ਦਾ ਸਾਈਜ਼ ਹੈ ਉਹ ਮਿੱਟੀ ਤੇ ਰੋਕ ਲਏਗਾ, ਬਾਕੀ ਚੀਜ਼ਾਂ ਰੋਕ ਲਏਗਾ, ਬਟ ਵਾਇਰਸ ਦਾ ਸਾਈਜ਼ ਇੰਨਾ ਛੋਟਾ ਹੈਗਾ ਕਿ ਇੱਕ ਮਿੱਟੀ ਜਿਹੜਾ ਇੱਕ ਜਿਹੜਾ ਕੱਪੜੇ ਦਾ ਮਾਸਕ ਹੈ ਉਹ ਉਹਦੇ ਥਰੂ ਇਹ ਜਿਹੜਾ ਵਾਇਰਸ ਹੈ ਉਹ ਜਾ ਸਕਦਾ ਹੈ। ਤੋ ਇਸ ਕਰਕੇ ਮੈਂ ਇਹ ਖਾਸ ਤੁਹਾਡੇ ਮਾਧਿਅਮ ਤੋਂ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਕੋਸ਼ਿਸ਼ ਕਰੋ ਕਿ ਕੱਪੜੇ ਦਾ ਮਾਸਕ ਨਾ ਪਹਿਨੋ, ਮੈਡੀਕਲ ਮਾਸਕ ਪਹਿਨੋ ਜਿਹੜੇ ਕਿ ਇਸ ਕੰਮ ਵਾਸਤੇ ਬਣੇ ਨੇ।
ठीक है डॉक्टर दीप जी, तुसी सहमत हो सर N95 मास्क पहनना चाहिए दा? देखो डॉक्टर साहब ये गल तो सही है कि उसका साइज बहुत मतलब कि मास्क छोटा है ना, पर मैं एक गल हो ऐड करना चाहना। देखो ये हजे तक भी असि कहने हैं भी ये वायरस हवा में ही नहीं फैल रहा, ये हवा में नहीं फैल रहा, तो ज्यादा सा फैलना से तरीका देखिए तो साढ़े सामने कोई बंदा बैठा है, अभी 2 गज की दूरी भी क्यों कह रहे हैं, 2 गज की दूरी है वायरस है वो जे तुम कोई छिक मारता है या खांसी करता है तो जे ड्रॉपलेट्स ने जे बूंदा नहीं होंगे वो जे थोड़े मुंह से पैदा ने साढ़े नक् से पैदा ने तो उसे जे तुम टकया होगा तो वह बचाव तुम कर सकते है तो ये इस करके सू बचा करना क्योंकि वायरस साढ़े जे टी पॉइंट है साढ़े फेस का दो अखा नक् मूँह ये टी पॉइंट है ये टी पॉइंट से जे सा वायरस किसी तरीके ना पहुंचे मेन गल ये ध्यान रखनी हैगी है। दूजा जी N95 ही जे पा रहे हैं तो उनका एक मैडिकल तरीका है वो जो मैडिकल सिखाया जाता है कि पाना होता है जो लोग थिएटर काम करते हैं उनका तरीका यह है कि तुम पा के फूक मारो तो जे थोड़ी एनक खास होते जो एनक पाई भी है तो जे उनके थोड़ी सुर जमी है इन्ना मतलब वो मास्क ठीक नहीं पाया हुआ जे तुम थोड़ी बहुत थान छड़ते हो पर उन्होंने वास्ते है जिथे वो इस तरह मतलब कि सामने फेस टू फेस पेशेंट के नाल काम मतलब कि करते हैं। सवाल है कि फिर भी यह हवा राही हजे भी नहीं फैलता, यह गल प्रूव हैगी है कि फैल रहा सरफेस राही अच करते हैं किसी चीज न उत्थे कोई वायरस मतलब कि कोई पहला बैठ के गया है जो किसी ने खंघ मार की हैगी है उन्हें हाथ के ड्रॉपलेट सके उन्हें किसी रखते बेस के उत्ते फिर तुम आके बैठ गए उस बेस से तुम टच किया फिर थोड़ी आदत हैगी है अपने नक् न छेड़न की मूँह छेड़न की अखा छेड़न की फिर वह वायरस थोड़े एंटर करता इस गल का ध्यान रखना चाहिए है। जो तुम सैनीटेशन की गल करते हैं हाथ धोने की गल करते हैं या सैनीटाइजर की गल करते हैं उनका मकसद सिर्फ यही है कि तुम कि बाहर गए दो तीन थावान घूम के आ गए इस करके तुम आके सब तो पहला घर एंटर करते हैं अपने हाथ साफ करो इन बिटवीन कोशिश करो कि अपना जी आदत है थोड़ी नक् छू की अखा छून की मूँह के नेड़े हाथ लगा की रोको ठीक है मतलब कि अपने आप ठीक है सर मैनू भी आदत हैगी मैं कई बार अख मूँह हाथ ला लैंना इतने डिबेट कर दें कई ला लैंना सर एक छोटा ब्रेक लैंने ब्रेक तो वापस आवेंगे सानू आदत सुधारनिया पैनगियां पर इन्हां साडियां आदत किन्नियां सुधरदियां सानू जागरूक किन्ना किया जा रहा यह सवाल वड्डा नहीं हैगा सवाल यह वड्डा हैगा कि सानू दसन वास्ते नीतियां किहड़ियां बनदियां पईयां सानू सुधारन वास्ते किहड़ी नीतियां बनदियां पईयां कि असी आपदे आप सिख पावांगे आपदे आप असी आपदे आप नू दस पावांगे जां आपदे आप असी अपने सारे सवालों के जवाब लभ सकांगे यह सवाल साडे लई बहुत वड्डा हैगा ते असी उही जवाब लभण लई बैठे हाँ असी कोशिश करदे हां कि तुहानू सौखी भाषा दे विच समझाया जावे कोरोना तो डरना नहीं लड़ना जागरूक रहना सावधान रहना सावधानी ही बचा है। वापस आ रहे हैं ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਦੇਸ਼ ਵਿੱਚ ਕਰੋਨਾ ਦੀ ਦੂਜੀ ਲਹਿਰ ਵਿਚਾਲੇ ਪੰਜਾਬ 'ਚ ਕਿੰਨਾ ਖਤਰਾ ਹੈ? ਡਾਕਟਰ ਦੀਪਤੀ ਸਰ ਆ ਰਿਹਾ ਤੁਹਾਡੇ ਕੋਲੇ ਮੈਂ ਡਾਕਟਰ ਬੇਦੀ ਡਾਕਟਰ ਬੇਦੀ ਮੈਂ ਪਹਿਲਾ ਸਵਾਲ ਤੁਹਾਡੇ ਤੋਂ ਲੈਣਾ ਚਾਹੁੰਦਾ ਇਸ ਸੈਗਮੈਂਟ ਦੇ ਵਿੱਚ ਡਾਕਟਰ ਬੇਦੀ ਜਦੋਂ ਕਿਸੇ ਨੂੰ ਫਲੂ ਜਾਂ ਵਾਇਰਸ ਕਿਸੇ ਦੀ ਚੀਜ਼ ਦੀ ਸ਼ਿਕਾਇਤ ਹੁੰਦੀ ਹੈ ਤਾਂ ਡਾਕਟਰ ਵੱਲੋਂ ਕੋਈ ਹਦਾਇਤ ਹੁੰਦੀ ਹੈ ਜੇ ਤੁਸੀਂ ਅੱਜ ਮੈਡੀਸਨ ਦੇ ਦਿੱਤੀ ਅਤੇ ਨਾਲ ਨਾਲ ਤੁਸੀਂ ਕਹਿੰਦੇ ਹੋ ਟੈਂਪਰੇਚਰ ਆਪਣਾ ਰਿਕਾਰਡ ਕਰਨਾ ਹੈ ਆਕਸੀਮੀਟਰ ਕੋਲ ਰੱਖਣਾ ਹੈ ਆਕਸੀਜਨ ਦੀ ਮਾਤਰਾ ਚੈੱਕ ਕਰਦੇ ਰਹਿਣੇ ਸਰ ਇਹ ਬਹੁਤ ਜ਼ਰੂਰੀ ਚੀਜ਼ਾਂ ਦੋਨੋਂ ਚੀਜ਼ਾਂ ਡਾਕਟਰ ਬੇਦੀ ਬਿਲਕੁਲ ਜ਼ਰੂਰੀ ਚੀਜ਼ਾਂ ਹੈਗੀਆਂ ਨੇ ਜਿਵੇਂ ਤੁਸੀਂ ਗੱਲ ਕੀਤੀ ਕਿ ਮਿਊਟੈਂਟ ਜੀਨ UK ਦਾ ਕਿਹੜਾ ਹੈਗਾ ਇਹਦੇ ਨਾਲ ਘੱਟ ਇਹਦਾ ਸੰਬੰਧ ਹੈ ਸੰਬੰਧ ਇਹ ਹੈਗਾ ਕਿ ਅਗਰ ਜਿਹੜਾ ਕੋਈ ਕਰੋਨਾ ਦੇ ਵਾਇਰਸ ਦੇ ਨਾਲ ਪੀੜਿਤ ਹੈਗਾ ਹੈ ਉਹਦੇ ਸਿੰਪਟਮ ਕਿਵੇਂ ਪ੍ਰੋਗਰੈਸ ਕਰ ਰਹੇ ਨੇ ਉਹਦੀ ਆਕਸੀਜਨ ਦੀ ਮਾਤਰਾ ਜਿਹੜੀ ਹੈਗੀ ਹੈ ਉਹ 95 ਤੋਂ ਘੱਟ ਰਹਿਣੀ ਚਾਹੀਦੀ ਉਹਨੂੰ ਤੁਰਨ ਫਿਰਨ ਤੇ ਸਾਹ ਨਹੀਂ ਚੜਨਾ ਚਾਹੀਦਾ ਖੰਘ ਬਹੁਤ ਜ਼ਿਆਦਾ ਨਹੀਂ ਹੋਣੀ ਚਾਹੀਦੀ ਵੀਕਨੈਸ ਜ਼ਿਆਦਾ ਨਹੀਂ ਹੋਣੀ ਚਾਹੀਦੀ ਬਲੱਡ ਪ੍ਰੈਸ਼ਰ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਫਲੈਕਚੁਏਟ ਨਹੀਂ ਕਰਨਾ ਚਾਹੀਦਾ ਟੈਂਪਰੇਚਰ ਬਹੁਤ ਜ਼ਿਆਦਾ ਨਹੀਂ ਰਹਿਣਾ ਚਾਹੀਦਾ ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਅਸੀਂ ਦੇਖਣੀ ਹੈ ਕਿ ਦਿਨੋ ਦਿਨ ਜਾਂ ਟਾਈਮ ਦੇ ਨਾਲ ਉਹ ਪ੍ਰੋਗਰੈਸ ਕਿਸ ਪਾਸੇ ਕਰ ਰਹੀ ਹੈ ਸੋ ਇਹਦੇ ਨਾਲ ਜ਼ਿਆਦਾ ਤਰਲਾ ਕਿ ਇੱਥੇ ਮੈਂ ਇੱਕ ਗੱਲ ਹੋਰ ਕਰੂੰਗਾ ਮੇਰਾ ਆਪਣਾ ਜਿਹੜਾ ਤਜਰਬਾ ਹੈ ਪਿਛਲੇ 5-6 ਦਿਨਾਂ ਵਿੱਚ ਮੈਂ 2 ਇਹੋ ਜਿਹੀਆਂ ਫੈਮਿਲੀਆਂ ਦੇਖੀਆਂ ਇੱਕ ਡਾਕਟਰ ਹੈਗਾ ਉਹ 45 ਈਅਰਸ ਦਾ ਹੈਗਾ ਬਹੁਤ ਹੀ ਤੰਦਰੁਸਤ ਡਾਕਟਰ ਹੈ ਔਰ ਲਗਾਤਾਰ ਜਿਮ ਜਾਣ ਵਾਲਾ ਸਪੋਰਟਸਮੈਨ ਹੈਗਾ ਉਹ ਕਰੋਨਾ ਦਾ ਸ਼ਿਕਾਰ ਹੋਇਆ ਔਰ ਉਹਦੇ ਜਿਹੜੇ ਮਾਂ ਪਿਓ ਸੀਗੇ ਉਹ ਬਜ਼ੁਰਗ ਨੇ ਉਹਨਾਂ ਨੂੰ ਵੀ ਇੱਕ ਮਦਰ ਨੂੰ ਉਹਨਾਂ ਦੇ ਕਰੋਨਾ ਹੋਇਆ ਡਾਕਟਰ ਜਿਹੜਾ 45 ਈਅਰਸ ਦਾ ਅਨਫੋਰਚੁਨੇਟਲੀ ਉਹਦੀ ਡੈਥ ਹੋ ਗਈ ਔਰ ਮਦਰ ਠੀਕ ਹੈ। ਦੂਸਰਾ ਕੇਸ ਮੈਂ ਦੱਸਾਂਗਾ 23 ਸਾਲ ਦਾ ਮੁੰਡਾ ਅਗੇਨ
वेरी यंग, ਉਹਦਾ ਫਾਦਰ ਕੈਂਸਰ ਦਾ ਮਰੀਜ਼ ਔਰ ਡਾਇਬੀਟਿਕ, ਉਹ ਫਾਦਰ ਬਚਿਆ ਔਰ ਜਿਹੜਾ 23 ਸਾਲ ਦਾ ਮੁੰਡਾ ਹੈ ਉਹ ਉਹਨੇ ਆਪਣੇ ਜਾਨ ਗਵਾਈ ਹੈ ਇਹ ਕਰੋਨਾ ਦੇ ਪਿੱਛੇ। ਸੋ ਮੈਂ ਇਹ ਸਾਰਿਆਂ ਨੂੰ ਅਗੇਨ ਸਾਵਧਾਨ ਕਰਨਾ ਚਾਹੁੰਦਾ ਹੈ ਕਿ ਇਹ ਜਿਹੜਾ ਵਾਇਰਸ ਹੈਗਾ ਇਹ ਹੁਣੇ ਦੂਸਰੀ ਲਹਿਰ ਵਿੱਚ ਤਿੰਨ ਚਾਰ ਹਫਤੇ ਵਿੱਚ ਆਇਆ, ਇਹਦੀ ਘਾਤਕਤਾ ਸਾਨੂੰ ਪਤਾ ਚੱਲੇਗੀ ਅਗਲੇ 15-20 ਦਿਨਾਂ 'ਚ, ਤਦ ਤੱਕ ਸਾਨੂੰ ਬਹੁਤ ਸਾਵਧਾਨ ਰਹਿਣਾ ਹੈ। ਬਹੁਤ ਸਾਵਧਾਨ ਹੈ ਜ਼ਰੂਰਤ ਹੈ, ਤੁਸੀਂ ਯੂਥ ਵੱਲ ਵੀ ਇਸ਼ਾਰਾ ਕੀਤਾ, ਮੈਂ ਯੂਥ ਵਾਲਾ ਸਵਾਲ ਵੱਖਰੇ ਤੌਰ 'ਤੇ ਫਿਰ ਤੋਂ ਲਊਂਗਾ। ਡਾਕਟਰ ਦੀਪਤੀ, ਮੈਂ ਜਿਹੜਾ ਸਵਾਲ ਡਾਕਟਰ ਬੇਦੀ ਨੂੰ ਕੀਤਾ ਸੀਗਾ, ਟੈਂਪਰੇਚਰ ਹੈ ਜਿਹੜਾ ਉਹ ਨੋਟ ਡਾਊਨ ਕਰਨਾ ਬੜਾ ਜ਼ਰੂਰੀ ਹੈ, ਤੁਸੀਂ ਆਕਸੀਮੀਟਰ ਨਾਲ ਆਕਸੀਜਨ ਚੈੱਕ ਕਰਦੇ ਰਹੋ, ਸਾਹ ਤਾਂ ਨਹੀਂ ਤੁਹਾਨੂੰ ਚੜ੍ਹਦਾ ਹੈਗਾ, ਕਮਜ਼ੋਰੀ ਤਾਂ ਨਹੀਂ ਮਹਿਸੂਸ ਹੋ ਰਹੀਗੀ। ਤੁਸੀਂ ਸਰ ਡਾਕਟਰ ਪਿਆਰਲਾ ਗਰਗ ਹਰਾਂ ਨੂੰ ਜਾਣਦੇ ਹੋਵੋਗੇ, ਅਕਸਰ ਸਾਡੇ ਨਾਲ ਡਿਬੇਟ ਵਿੱਚ ਹੀ ਆਉਂਦੇ ਰਹਿੰਦੇ ਨੇ, ਸਾਬਕਾ ਰਜਿਸਟਰ ਬਾਫਰੀ ਯੂਨੀਵਰਸਿਟੀ ਆਫ ਹੈਲਥ ਸਾਇੰਸਿਸ ਦੇ, ਉਹ ਇਸ ਵਕਤ ਕੋਵਿਡ ਦੇ ਪੇਸ਼ੈਂਟ ਹੈ, PGI ਦੇ ਵਿੱਚ ਐਡਮਿਟ ਹੈ। ਮੈਂ ਇਸ ਕਰਕੇ ਦੱਸ ਰਿਹਾ ਕਿਉਂਕਿ ਮੇਰੀ ਉਹਨਾਂ ਨਾਲ ਗੱਲ ਹੋਈ ਅੱਜ, ਅਤੇ ਉਹ ਕਹਿੰਦੇ ਵੀ ਉਹਨਾਂ ਦਾ ਟੈਂਪਰੇਚਰ ਆ ਜਿਹੜਾ ਉਹ ਆਪਦੇ ਹਿਸਾਬ ਨਾਲ ਰਿਕਾਰਡ ਕੀਤਾ ਜਾ ਰਿਹਾ, ਨਾ ਕਿ ਥਰਮਾਮੀਟਰ ਦੇ ਹਿਸਾਬ ਦੇ ਨਾਲ, ਜਿਹੜਾ ਥਰਮਾਮੀਟਰ ਦੇ ਵਿੱਚ ਰਿਕਾਰਡ ਹੈ ਉਹ ਨੋਟ ਨਹੀਂ ਕੀਤਾ ਜਾ ਰਿਹਾ। ਜਦੋਂ ਉਹਨਾਂ ਨੇ ਪੁੱਛਿਆ, ਉਹਨਾਂ ਨੇ ਮੈਨੂੰ ਦੱਸਿਆ ਕਿ ਮੈਂ ਜਦੋਂ ਪੁੱਛਦਾ ਉਹਨਾਂ ਨੂੰ ਨਰਸਿੰਗ ਸਟਾਫ ਨੂੰ ਕਿ ਤੁਸੀਂ ਇਹ ਰਿਕਾਰਡ ਦੇ ਵਿੱਚ ਕਿਉਂ ਰੱਖ ਰਹੇ ਹੋ ਜਿਹੜਾ ਕਿ ਮੇਰਾ ਟੈਂਪਰੇਚਰ ਹੈ ਨਹੀਂ, ਤਾਂ ਉਹ ਕਹਿੰਦੇ ਸਾਡੇ ਕੋਲ ਸਟਾਫ ਦੀ ਕਮੀ ਹੈ। ਡਾਕਟਰ ਦੀਪਤੀ ਸਰ, ਇਹਦਾ ਮਤਲਬ ਕੀ ਹੈ? ਦੇਖੋ, ਆਪਾਂ ਪਿਛਲੀ ਵਾਰੀ ਵੀ ਗੱਲ ਕੀਤੀ ਸੀਗੀ ਕਿ ਆਪਾਂ ਸਾਰਾ ਮਤਲਬ ਕਿ ਪਿਛਲੇ ਸਾਲ ਤੋਂ ਹੀ ਦੇਖੀਏ, ਜਦੋਂ ਸਾਡੇ ਕੋਲੋਂ ਮਤਲਬ ਕਿ ਫਸਟ ਲੋਕਡਾਊਨ ਲਾਇਆ, ਅੱਜ ਵੀ 30 ਤੋਂ 24 ਤਰੀਕ ਸੀ, ਅੱਜ ਪਹਿਲਾ ਦਿਨ ਸੀਗਾ ਕਿ ਅਸੀਂ ਲੋਕਡਾਊਨ ਲਾਇਆ ਪਹਿਲਾਂ ਹੀ ਬਗੈਰ ਤਿਆਰੀ ਤੋਂ। ਪਰ ਅਸੀਂ ਇਹ ਗੱਲ ਕਹੀ ਕਿ ਸਾਨੂੰ ਤਿਆਰੀ ਦਾ ਸਮਾਂ ਮਿਲ ਗਿਆ, ਸਾਡੇ ਕੋਲ ਵੈਂਟੀਲੇਟਰ ਨਹੀਂ ਸੀ, ਸਾਡੇ ਕੋਲ ICU ਨਹੀਂ ਸੀ, ਸਾਡੇ ਕੋਲ ਆਕਸੀਜਨ ਨਹੀਂ ਸੀਗੀ, ਸਾਡੇ ਕੋਲ PPE ਕਿੱਟ ਨਹੀਂ ਸੀਗੀਆਂ, ਇਸ ਤੋਂ ਤੱਕ ਦਾ ਹਾਲ ਸੀਗਾ। ਇਹ ਵੀ ਉਹਨੇ ਸਾਡੇ ਸਾਹਮਣੇ ਤਸਵੀਰ ਪੇਸ਼ ਕੀਤੀ ਕਿ ਸਾਡੇ ਦੇਸ਼ ਦਾ ਹੈਲਥ ਸਿਸਟਮ ਕਿਹੋ ਜਿਹਾ ਹੈਗਾ, ਤਾਂ ਉਹ ਉਸ ਨੂੰ ਅਜੇ ਹੁਣ ਤੱਕ ਮਤਲਬ ਕਿ ਦੇਖੀਏ ਅੱਜ ਤੱਕ ਆਉਂਦੇ ਆਉਂਦੇ ਵੀ ਹੁਣ ਬਜਟ ਮਤਲਬ ਕਿ ਸਾਹਮਣੇ ਆਇਆ, ਸਾਡੇ ਬਜਟ ਸਾਨੂੰ ਲੱਗ ਰਿਹਾ ਹੈਗਾ ਕਿ ਬਹੁਤ ਵੱਧ ਗਿਆ ਹੈਗਾ, ਸਰਕਾਰ ਵੀ ਕਹਿ ਰਹੀ ਹੈ 147% ਵਧਾਤਾ, ਪਰ ਜੇ ਤੁਸੀਂ ਉਹਦਾ ਬ੍ਰੇਕਅਪ ਦੇਖੋ ਤਾਂ ਉਹ ਤੁਹਾਨੂੰ ਸਾਫ਼ ਨਜ਼ਰ ਆਊਗਾ ਕਿ ਉਹਨਾਂ ਨੇ ਉਹ ਪੈਸਾ ਡਾਇਰੈਕਟ ਜਿਹੜਾ ਹੈਲਥ ਇਨਫਰਾਸਟ੍ਰਕਚਰ ਦੇ। ਡਾਕਟਰ ਦੀਪਤੀ, ਮੈਂ ਸਰ ਸਵਾਲ ਇਸ ਕਰਕੇ ਕਰ ਰਿਹਾ ਸੀ ਡਾਕਟਰ ਦੀਪਤੀ ਕਿ ਜਿਹੜਾ ਬੰਦਾ ਖੁਦ ਇਸ ਫੀਲਡ ਦਾ, ਜਿਹੜੇ ਖੁਦ ਡਾਕਟਰ ਨੇ, ਜਿਹੜੇ ਖੁਦ ਡੀਨ ਰਹੇ ਆ, ਸਾਬਕਾ ਰਜਿਸਟਰ ਰਹੇ ਆ, ਸਭ ਕੁਛ ਰਹੇ ਆ, ਉਹਨਾਂ ਨੂੰ ਹਰ ਚੀਜ਼ ਦਾ ਪਤਾ, ਉਹਨਾਂ ਨੂੰ ਆਪਣੇ ਰਾਈਟਸ ਬਾਰੇ ਵੀ ਪਤਾ, ਉਹਨਾਂ ਨਾਲ ਜੇ ਇਹੋ ਜਿਹਾ ਬਿਹੇਵ ਹੋ ਰਿਹਾ ਸਰ, ਤਾਂ ਫਿਰ ਆਮ ਪਬਲਿਕ ਦਾ ਕੀ ਬਣੂਗਾ? ਮੇਰਾ ਸਵਾਲ ਤਾਂ ਇਸ ਕਰਕੇ ਸੀ ਡਾਕਟਰ ਦੀਪਤੀ। ਨਹੀਂ, ਮੈਂ ਇਸੇ ਕਹਿ ਰਿਹਾ ਸੀਗਾ ਕਿ ਤੁਸੀਂ ਇੱਥੋਂ ਅੰਦਾਜ਼ਾ ਲਗਾਓ, ਉਹ ਤੁਸੀਂ ਮਤਲਬ ਕਿ ਅਲੱਗ ਸਰਵੇ ਮਤਲਬ ਕਿ ਕਰ ਸਕਦੇ ਹੋ, ਪੁੱਛ ਸਕਦੇ ਹੋ ਕਿ ਲੋਕਾਂ ਦਾ ਹਸਪਤਾਲ ਦੇ ਵਿੱਚ ਜਾ ਕੇ ਉਹਨਾਂ ਨੂੰ ਕੀ ਸਹੂਲਤਾਂ ਮਿਲ ਰਹੀਆਂ ਨੇ ਪ੍ਰਾਇਮਰੀ ਮਤਲਬ ਕਿ। ਹੁਣ ਤੁਸੀਂ, ਮੈਂ ਇੱਕ ਨੂੰ ਇਸ ਤਰ੍ਹਾਂ ਜੋੜਦਾ, ਪ੍ਰਧਾਨ ਮੰਤਰੀ ਨੇ ਆਪਣੀ ਸਪੀਚ ਵਿੱਚ ਉਸ ਦਿਨ ਕਿਹਾ ਸੀਗਾ ਵੀ ਇਹ ਅਸੀਂ ਫਸਟ ਤੇ ਸੈਕੰਡ ਟਾਇਰ ਸਾਡਾ ਮਜ਼ਬੂਤ ਹੈ ਤੇ ਅਸੀਂ ਸੰਭਾਲ ਰਹੇ ਹੈਗੇ, ਪਰ ਜੇ ਇਹ ਥਰਡ ਟਾਇਰ ਯਾਨੀ ਕਿ ਪਿੰਡਾਂ ਦੇ ਵਿੱਚ ਚਲਾ ਗਿਆ ਤਾਂ ਅਸੀਂ ਸੰਭਾਲ ਨਹੀਂ ਸਕਾਂਗੇ। ਇਹਦਾ ਕੀ ਮਤਲਬ ਹੈ ਵੀ ਸਾਡਾ ਪਿੰਡਾਂ ਦਾ ਜਿਹੜਾ ਸਟਰਕਚਰ ਹੈਗਾ ਹਜੇ ਵੀ ਬਹੁਤ ਕਮਜ਼ੋਰ ਹੈ, ਇਹ ਇੰਡਰੈਕਟਲੀ ਮੰਨਣ ਵਾਲੀ ਗੱਲ ਹੈ ਨਾ ਵੀ ਤੁਸੀਂ ਕਹਿ ਰਹੇ ਹੋ ਕਿ ਅਸੀਂ ਸੰਭਾਲ ਨਹੀਂ ਸਕਾਂਗੇ। ਅਸੀਂ ਜਦੋਂ ਪਹਿਲੀ ਲਹਿਰ ਆਈ ਅਸੀਂ ਉਦੋਂ ਵੀ ਨਹੀਂ ਸੰਭਾਲ ਸਕੇ ਕਿਉਂਕਿ ਸਾਡੇ ਕੋਲੋਂ ਕੋਈ ਜਿਹੜੀ ICU ਵਗੈਰਾ ਤੇ ਇਹ ਸਾਰਾ ਕੁਝ ਨਹੀਂ ਸੀਗਾ। ਤੁਸੀਂ ਦੂਜਾ ਹੋਰ ਚੀਜ਼ ਦੇਖੋ ਕਿ ਸਾਰੇ ਦੇ ਸਾਰੇ ਟੋਟਲ ਕੇਸਾਂ ਦੇ ਵਿੱਚੋਂ 3-4% ਲੋਕ ਸੀਗੇ ਜਿਹੜੇ ਜਿਹਨਾਂ ਨੂੰ ਆਕਸੀਜਨ ਜਾਂ ਮਤਲਬ ਕਿ ਵੈਂਟੀਲੇਟਰ ਲੋੜ ਪਈ ਹੈਗੀ ਹੈ, ਉਹ ਕਾਫੀ ਗਿਣਤੀ ਬਣਦੀ ਹੈ, ਉਹ ਤਕਰੀਬਨ ਤੁਸੀਂ ਦੇਖ ਲਓ ਕਿ ਉਹ 4-5 ਲੱਖ ਲੋਕ ਬੰਦੇ ਹੈਗੇ ਨੇ, 4-5 ਲੋਕਾਂ ਦੇ ਵਾਸਤੇ ਸਾਰੇ ਹਿੰਦੁਸਤਾਨ, ਇੰਨਾ ਵੱਡਾ ਹਿੰਦੁਸਤਾਨ ਹੈਗਾ, ਸਾਡੇ ਕੋਲ 4-5 ਲੋਕਾਂ ਨੂੰ ਸੰਭਾਲਣ ਦੇ ਵਾਸਤੇ ਜਿਹੜਾ ਆਕਸੀਜਨ ਦੀ ਗੱਲ ਹੈਗੀ ਹੈ। ਕਿਉਂਕਿ ਦੇਖੋ ਸਾਰੀਆਂ ਮੇਅਰ ਸਾਨੂੰ ਜਿਹੜਾ ਬੰਦਾ ਬਹੁਤ ਤਕਲੀਫ ਹੈ ਅਸੀਂ ਉਹਨੂੰ ਵੀ ਸੰਭਾਲਣਾ ਹੈਗਾ, ਜਿਹਦੇ ਅੰਦਰ ਵਾਇਰਸ ਚਲਾ ਗਿਆ ਅਸੀਂ ਚਾਹੁੰਦੇ ਕਿ ਉਹ ਵਾਇਰਸ ਅੰਦਰ ਗਿਆ ਹੈਗਾ ਉਹ ਬਿਮਾਰੀ ਪੈਦਾ ਨਾ ਕਰੇ, ਜਿਹਨਾਂ ਦੇ ਅੰਦਰ ਵਾਇਰਸ ਨਹੀਂ ਗਿਆ ਉਹਨਾਂ ਦੇ ਅੰਦਰ ਵਾਇਰਸ ਨਾ ਜਾਵੇ, ਉਹ ਵੀ ਅਸੀਂ ਸਾਡੇ ਕੋਲ 3 ਮਤਲਬ ਕਿ ਪੜਾਅ ਹੈਗੇ ਨੇ, 3 ਮਤਲਬ ਕਿ ਲੇਅਰ ਹੈਗੇ ਨੇ ਜਿਹਨੂੰ ਅਸੀਂ ਪ੍ਰਾਇਮਰੀ ਸੈਕੰਡਰੀ ਐਂਡ ਟਰਸਰੀ ਕਹਿੰਦੇ ਹਾਂ। ਡਾਕਟਰ ਦੀਪਤੀ, ਜੋ ਮੈਂ ਡਾਕਟਰ ਗਰਗ ਨਾਲ ਜੋ ਮੇਰੀ ਗੱਲ ਹੁੰਦੀ ਹੈ ਅਤੇ ਉਹਨਾਂ ਦੀ ਰਿਕਾਰਡਡ ਸਟੇਟਮੈਂਟ ਹੈ ਮੇਰੇ ਕੋਲ ਸਰ, ਮੇਰੇ ਕੋਲ ਉਹਨਾਂ ਨੇ ਲਿਖ ਕੇ ਭੇਜਿਆ ਮੈਸੇਜ ਵੀ ਟੈਂਪਰੇਚਰ ਉਹਨਾਂ ਦਾ ਸੀਗਾ 98.8-99.9 ਅਤੇ ਉਹ ਰਿਕਾਰਡ ਕਰ ਰਹੇ ਸੀ ਨੋਰਮਲ ਵਿਦਾਊਟ ਚੈਕਿੰਗ। ਸਰ, ਇਹ ਤਾਂ ਬਹੁਤ ਵੱਡਾ ਹਿੱਸਾ ਹੈ ਇਹ ਟੈਂਪਰੇਚਰ ਨੋਟ ਕਰਨਾ, ਅਤੇ ਇਹਨੂੰ ਤਾਂ ਤੁਸੀਂ ਸਰ ਸੀਰੀਅਸਲੀ ਲੈ ਰਹੇ, ਇਹਦਾ ਮਤਲਬ ਤਾਂ ਇਹ ਹੋਇਆ ਨਾ ਡਾਕਟਰ ਦੀਪਤੀ, ਫਿਰ ਇਹਦੇ ਇਸ ਪੂਰੇ ਮਾਮਲੇ ਨੂੰ ਜੇ ਮੈਂ ਇਕੱਲੇ ਇਸ ਮਾਮਲੇ ਨੂੰ ਦੇਖਾਂ ਸਰ, ਇਹੋ ਜਿਹੇ ਕਈ ਮਾਮਲੇ ਨਿਕਲੇ ਹੋਣਗੇ ਸਰ ਫਿਰ ਤਾਂ। ਜੀ, ਬਹੁਤ ਬਣੇ, ਇਹੀ ਮੈਂ ਦੱਸ ਰਿਹਾ ਸੀਗਾ ਵੀ ਜਿਹੜੀ ਸਾਡੀ ਕੈਲਟ ਐਟੀਚਿਊਡ ਹੈ, ਵਰਕਿੰਗ ਐਟੀਚਿਊਡ ਹੈ, ਜਾਂ ਸਾਡੇ ਹੋਰ ਹੈਗਾ ਕੰਪੋਨੈਂਟ ਸਰਕਾਰੀ ਦੇ ਵਿੱਚ ਵੀ ਰਿਪੋਰਟਿੰਗ ਜਿਹੜੀ ਹੈਗੀ ਨਾ ਉਹ ਵਧੀਆ ਕਰਨੀ ਹੈਗੀ ਹੈ, ਮਤਲਬ ਕਿ ਤੁਸੀਂ ਟੋਟਲ ਜਿਹੜੀ ਰਿਪੋਰਟ ਜਾਰੀ ਹੈਗੀ ਹੈ ਤੁਸੀਂ ਉਸ ਤੇ ਰਿਲਾਈ ਨਹੀਂ ਕਰ ਸਕਦੇ ਵੀ ਕਿੰਨੇ ਪੇਸ਼ੈਂਟ ਕਿਹੜੇ ਆਏ, ਕਿੰਨੇ ਪੇਸ਼ੈਂਟ ਕਿਹੜੇ ਆਏ, ਤੇ ਉਹ ਜਦੋਂ ਵੀ ਤੁਹਾਨੂੰ ਹਰ ਮਹੀਨੇ ਰਿਪੋਰਟ ਇੱਕ
ਵੱਖਰਾ ਡਿਪਾਰਟਮੈਂਟ ਹੈਗਾ ਜਿਹੜਾ ਸਾਰਾ ਡਾਟਾ ਇਕੱਠਾ ਕਰਦਾ ਹੈਗਾ ਮਹੀਨੇ ਦਾ, ਅਸੀਂ ਹੁਣ ਈ ਸਿਸਟਮ ਵੀ ਕ੍ਰੀਏਟ ਕਰ ਲਿਆ ਹੈਗਾ ਕਿ ਜਿਹੜੀ ਆਸ਼ਾ ਵਰਕਰ ਹੈਗੀ ਹੈ ਪਿੰਡਾਂ ਦੇ ਵਿੱਚ ਉਹਨੂੰ ਅਸੀਂ ਮੋਬਾਈਲ ਦਿੱਤਾ ਹੈਗਾ ਵੀ ਉਹ ਕਹੂ ਵੀ ਇਹ ਇੱਥੇ ਐਂਟਰ ਕਰ ਵੀ ਅੱਜ ਮੈਂ 50 ਘਰਾਂ ਦੇ ਵਿੱਚ ਗਈ ਆਹ ਕੰਮ ਕੀਤਾ ਉਹ ਐਪ ਐਪ ਦੇ ਵਿੱਚ ਕਰਨਾ ਹੁੰਦਾ ਹੈਗਾ। ਮੇਰਾ ਕਹਿਣ ਦਾ ਮਤਲਬ ਇਹ ਕਿ ਸਾਡੀ ਜਿਹੜੀ ਫਾਲਸ ਰਿਪੋਰਟਿੰਗ ਬੜੀ ਵੱਡੀ ਗੱਲ ਹੈ ਕਿ ਅਸੀਂ ਆਪਣੇ ਜਿਹੜਾ ਸਾਡੀ ਕਮੀਆਂ ਨੇ ਉਹਨੂੰ ਲੁਕਾਉਣ ਦੀ ਵੀ ਕੋਸ਼ਿਸ਼ ਕਰਦੇ ਹਾਂ। ਇਹ ਉਹੀ ਹੈਗਾ ਵੀ ਜਦੋਂ ਮਤਲਬ ਤੁਹਾਨੂੰ ਕਹਿ ਰਹੀ ਹੈਗੀ ਸਾਡੇ ਕੋਲ ਸਟਾਫ ਨਹੀਂ ਹੈਗਾ, ਪਰ ਸਟਾਫ ਆਇਆ ਹੈਗਾ ਉਹਨੇ ਮਤਲਬ ਕਿ ਦੇਖਿਆ ਹੈ ਹੀ ਹੈਗਾ ਉਹ ਜੇ 2 ਮਿੰਟ ਦਾ ਟੈਂਪਰੇਚਰ। ਠੀਕ ਠੀਕ ਹੈ ਸਰ, ਮੈਂ ਵਾਪਸ ਆਉਂਗਾ, ਠੀਕ ਹੈ ਮੈਂ ਵਾਪਸ ਆਉਂਗਾ। ਡਾਕਟਰ ਬੇਦੀ, ਜਿਹੜੇ ਸਵਾਲ ਮੈਂ ਡਾਕਟਰ ਦੀਪਤੀ ਤੋਂ ਪੁੱਛੇ ਇਹੀ ਸਵਾਲ ਤੁਹਾਨੂੰ ਕਰ ਰਿਹਾ ਸਰ, ਤੁਸੀਂ ਤਾਂ ਸਰ ਇੱਥੇ ਲੋਕਲ ਬੈਠੇ ਹਾਂ, ਜੇ PGI ਤੋਂ ਸਾਡੇ ਕੋਲ ਇਹ ਸ਼ਿਕਾਇਤ ਪਹੁੰਚ ਰਹੀ ਹੈ ਡਾਕਟਰ ਬੇਦੀ, ਤਾਂ ਫਿਰ ਅਸੀਂ ਲੋਕਾਂ ਨੂੰ ਤਾਂ ਕਹਿ ਰਹੇ ਹਾਂ ਤੁਸੀਂ ਜਾਗਰੂਕ ਹੋਵੋ, ਸਾਵਧਾਨੀਆਂ ਵਰਤੋ, ਅਤੇ ਸਰ ਜਿਹੜੇ ਉੱਥੇ ਅਮਲਾ ਸਾਂਭ ਰਿਹਾ ਅਤੇ ਉਸ ਅਮਲੇ ਦੇ ਉੱਪਰ ਜਿਹੜੇ ਲੋਕ ਬੈਠੇ ਆ ਸਰ, ਉਹ ਕੀ ਦੱਸ ਪਾ ਰਹੇ ਆਪਦੇ ਅਮਲੇ ਨੂੰ? ਮੇਰਾ ਸਵਾਲ ਤਾਂ ਇਹ ਹੈ ਡਾਕਟਰ ਬੇਦੀ। ਉੱਥੋਂ ਇਹਦਾ ਦੋ ਗੱਲਾਂ ਨਾਲ ਸੰਬੰਧ ਹੈ। ਪਹਿਲੀ ਗੱਲ ਤੇ ਇਹ ਹੈ ਜਿਵੇਂ ਇਹਨਾਂ ਨੇ ਸਰਕਾਰਾਂ ਨੇ ਵਰਤਾਵ ਕੀਤਾ ਹੈਗਾ ਡਾਕਟਰ ਨਾਲ, ਹੈਲਥ ਕੇਅਰ ਵਰਕਰ ਨਾਲ ਤੇ ਸਟਾਫ ਨਾਲ, ਹੈਲਥ ਦੇ ਜੁੜੇ ਹੋਏ ਸਟਾਫ ਨਾਲ, ਹੈਲਥ ਉਹ ਬਹੁਤ ਹੀ ਨਿਰਾਸ਼ਾਜਨਕ ਹੈਗਾ। ਔਰ ਦੂਸਰੀ ਗੱਲ ਤੁਸੀਂ ਦੇਖਦੇ ਹੋ ਇਹ ਇਸ ਮਹਾਮਾਰੀ ਦੇ ਵਿੱਚ ਜਿਹਦਾ ਪੂਰਾ ਅੰਦੇਸ਼ਾ ਸੀਗਾ ਕਿ 2022 ਤੱਕ ਚੱਲਣੀ ਹੈ, ਔਰ ਉਹਦੇ ਵਿੱਚ ਜਿਹੜਾ ਬਜਟ ਆਇਆ ਉਹ ਪਹਿਲੇ ਨਾਲੋਂ ਵੀ ਘੱਟ ਹੈ ਹੈਲਥ ਵਾਸਤੇ। ਤੀਸਰੀ ਗੱਲ ਮੈਂ ਇਹ ਕਰਨਾ ਚਾਹੂੰਗਾ ਕਿ ਅਸੀਂ ਇਹ ਸਮਝਦੇ ਸੀਗੇ ਕਿ ਇਸ ਤੋਂ ਇਹ ਸਿੱਖਿਆ ਲੈਣਗੇ ਤੇ ਡਾਕਟਰ ਦੀ ਨਿਯੁਕਤੀ ਕਰਨਗੇ, ਹੈਲਥ ਕੇਅਰ ਵਰਕ ਸਟਾਫ ਹਰ ਪੱਧਰ ਤੇ ਉਹ ਨਵਾਂ ਸਟਾਫ ਜਿਹੜਾ ਹੈ ਲੈ ਕੇ ਆਗੂਮੈਂਟ ਕਰਨਗੇ ਸਟਾਫ ਨੂੰ। ਮੈਂ ਤੇ ਕਿਤੇ ਵੀ ਨਹੀਂ ਪੜਿਆ ਕਿ ਜਾਂ ਸੈਂਟਰ ਨੇ ਜਾਂ ਕਿਸੇ ਵੀ ਸਰਕਾਰ ਨੇ ਇੱਕ ਵੀ ਕੋਈ ਡਾਕਟਰ ਜਾਂ ਨਰਸ ਜਾਂ ਪੈਰਾਮੈਡੀਕਲ ਕੋਈ ਭਰਤੀ ਕੀਤਾ ਹੈ ਤੇ ਇਹ ਅੱਖਾਂ ਇਸ ਤਰ੍ਹਾਂ ਦੀ ਪੂੰਜੀ ਨਹੀਂ ਜਾਣਗੀਆਂ। ਠੀਕ ਹੈ, ਇੱਕ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਵਾਂਗੇ। ਲੋਕਡਾਊਨ ਜਾਂ ਕਰਫਿਊ, ਕੀ ਸਮੱਸਿਆ ਦਾ ਹੱਲ ਹੈ ਕਿਆ? ਮਾਸਕ ਅਤੇ ਵੈਕਸੀਨ ਕਿੰਨਾ ਸਮੱਸਿਆ ਦਾ ਹੱਲ ਹੈ ਕਿਆ? ਇਹ ਸਾਰੇ ਸਵਾਲ ਤੁਹਾਡੇ ਆ, ਵਾਪਸ ਆ ਕੇ ਪੁੱਛੂੰਗਾ ਆਖਰੀ ਹਿੱਸੇ ਵਿੱਚ। ਕੋ ਸਵਾਲ ਪੁੱਛ ਰਹੇ ਹਾਂ, ਦੇਸ਼ ਵਿੱਚ ਕਰੋਨਾ ਦੀ ਦੂਜੀ ਲਹਿਰ ਵਿਚਾਲੇ ਪੰਜਾਬ 'ਚ ਕਿੰਨਾ ਖਤਰਾ? ਡਾਕਟਰ ਦੀਪਤੀ, ਮਹਾਰਾਸ਼ਟਰ, ਪੰਜਾਬ, ਗੁਜਰਾਤ ਇਹ 3 ਸੂਬੇ ਦੱਸੇ ਜਾ ਰਹੇ ਜਿਨ੍ਹਾਂ ਵਿੱਚ ਖਤਰਾ ਜ਼ਿਆਦਾ ਪੈਦਾ ਹੋਇਆ ਹੋਇਆ। ਮੇਰਾ ਸਵਾਲ ਇਹ ਹੈ, ਮਹਾਰਾਸ਼ਟਰ ਹੈ ਜਿਹੜਾ ਉਹ, ਅਤੇ ਪੰਜਾਬ ਅਤੇ ਗੁਜਰਾਤ, ਕੀ ਇਹਨਾਂ ਦੀ ਭੂਗੋਲਿਕ ਸਥਿਤੀ ਦੇ ਹਿਸਾਬ ਦੇ ਨਾਲ ਅਸੀਂ ਇਹ ਖਤਰਾ ਮਹਿਸੂਸ ਕਰ ਪਾ ਰਹੇ ਹਾਂ ਜਾਂ ਕੋਈ ਹੋਰ ਤੁਹਾਨੂੰ ਵਜ੍ਹਾ ਲੱਗਦੀ ਹੈ? ਦੇਖੋ, ਭੂਗੋਲਿਕ ਸਥਿਤੀ ਹੀ ਮੇਨ ਹੈਗੀ ਹੈ। ਦੇਖੋ, ਜਿਹੜਾ ਉੱਥੇ ਜਿਹੜੀ ਉਹਦਾ ਮਹਾਰਾਸ਼ਟਰ ਦੇ ਵਿੱਚ ਜਿਹੜਾ ਟੈਂਪਰੇਚਰ ਚੇਂਜ ਹੋ ਰਿਹਾ ਹੈਗਾ ਜਾਂ ਸਾਡਾ ਇੱਥੇ ਹੁਣ ਟੈਂਪਰੇਚਰ ਇਨਕਰੀਜ਼ ਹੋ ਰਿਹਾ ਹੈਗਾ ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਦੇਖੋ ਮੀਂਹ ਵੀ ਪੈ ਜਾਂਦਾ ਹੈਗਾ, ਠੰਡ ਵੀ ਹੋ ਜਾਂਦੀ ਹੈਗੀ ਹੈ, ਜਿਹਦੇ ਬਹੁਤ ਜ਼ਿਆਦਾ ਗਰਮੀ ਟੈਂਪਰੇਚਰ ਜਿਹੜਾ ਹੈਗਾ 32-33 ਮਤਲਬ ਕਿ ਟੱਚ ਕਰਨ ਲੱਗ ਪਿਆ ਹੈਗਾ। ਰਾਤ ਨੂੰ ਤਕਰੀਬਨ 10 ਡਿਗਰੀ ਦਾ ਡਿਫਰੈਂਸ ਜਿਹੜਾ ਹੈਗਾ ਉਹ ਆਪਣੇ ਆਪ ਦੇ ਵਿੱਚ ਕਾਫੀ ਉਹ ਹੁੰਦਾ ਹੈਗਾ ਜੋ ਆਪਾਂ ਕਹਿ ਸਕਦੇ ਹਾਂ ਵੀ ਬਿਮਾਰੀ ਨੂੰ ਮਤਲਬ ਕਿ ਪ੍ਰੋਪੇਗੇਟ ਕਰਨ ਵਾਸਤੇ ਵਾਇਰਸ ਵਾਸਤੇ ਫੇਵਰੇਬਲ ਟੈਂਪਰੇਚਰ ਐਂਡ ਹਿਊਮਿਡਿਟੀ ਹੁੰਦੀ ਹੈਗੀ ਹੈ। ਇਹ ਜਿਹੜੀ ਗੱਲ ਉਹ ਵੀ ਆਪਾਂ ਕਹਿ ਸਕਦੇ ਹਾਂ ਕਿ ਮਹਾਰਾਸ਼ਟਰ ਦੀ ਵੀ ਜਿਹੜੀ ਗੱਲ ਮਤਲਬ ਕਿ ਸੀਗੀ ਉਦੋਂ ਕਰ ਰਿਹਾ ਸੀਗਾ ਵਿੱਚੋਂ ਵੀ ਮਤਲਬ ਵੀ ਬੜਾ ਡਿਸਕਨੈਕਟ ਹੋ ਗਿਆ ਸੀਗਾ ਕਿ ਜਿਹੜਾ ਸਟ੍ਰੇਨ ਦੀ ਗੱਲ ਹੈਗੀ ਹੈ ਜਾਂ ਇਸ ਤਰ੍ਹਾਂ ਦੇ ਕੇਸ ਵਧਣ ਦੀ ਗੱਲ ਹੈਗੀ ਹੈ ਇਹ ਟੈਸਟਿੰਗ ਨਾਲ ਵੀ ਇੱਕ ਇਹਨਾਂ ਦਾ ਰਿਲੇਸ਼ਨ ਹੈਗਾ। ਠੀਕ ਹੈ ਵੀ ਟੈਸਟਿੰਗ ਕਰਨੀ ਜ਼ਰੂਰੀ ਹੈ ਥੋੜ੍ਹੀ ਜਿਹੀ ਅਹਿਤਿਆਤ ਵਰਤਣ ਦੇ ਵਾਸਤੇ, ਪਰ ਅਲਟੀਮੇਟਲੀ ਇਹ ਮਤਲਬ ਕਿ ਇਹਦੇ ਵਿੱਚ ਸਾਨੂੰ ਕ੍ਰਿਟੀਕਲ ਜਿਹੜਾ ਐਂਗਲ ਹੈਗਾ ਉਹਨਾਂ ਦੀ ਮਾਇਲੇਜ ਹੈਗੀ ਹੈ ਉਹ ਵੀ ਮਤਲਬ ਕਿ ਦੇਖਣੀ ਚਾਹੀਦੀ ਹੈ। ਜਦੋਂ ਮਤਲਬ ਸਟ੍ਰੇਨ ਦੀ ਗੱਲ ਕਰਦੇ ਹੈ ਕਿ ਸਟ੍ਰੇਨ ਮਤਲਬ ਹੁਣ ਇੱਕ ਪੋਲੀਟੀਕਲ ਬੰਦਾ ਸਟ੍ਰੇਨ ਸਮਝਾ ਰਿਹਾ ਹੈਗਾ ਹਨਾ, ਤੇ ਉਹ ਕੀ ਵਾਸਤੇ ਕਰ ਰਿਹਾ ਹੈਗਾ? ਅਸੀਂ ਕਿਤੇ ਆਪਸ ਵਿੱਚ ਡਿਸਕਸ ਕਰ ਰਹੇ ਸੀਗੇ ਤੇ ਉੱਥੇ ਇੱਕ ਸਾਡੇ ਬੜੇ ਮਤਲਬ ਕਿ ਸੂਝਵਾਨ ਸਾਥੀਆਂ ਨੇ ਕਿਹਾ ਸੀਗਾ ਵੀ ਕਰੋਨਾ ਜਿਹੜਾ ਹੈਗਾ ਨਾ ਪੋਲੀਟਿਕਸ ਦੇ ਹੱਥ ਵਿੱਚ ਇੱਕ ਲੱਡੂ ਹੈਗਾ, ਹੁਣ ਇਹਨੂੰ ਹੌਲੀ ਹੌਲੀ ਭੁੱਲ ਭੁੱਲ ਕੇ ਖਾਣਗੇ ਵੀ ਜਦੋਂ ਉਹ ਦੇਖਦੇ ਨੇ ਵੀ ਸਥਿਤੀ ਵਾਸਤੇ ਕੋਈ ਹੋਰ ਸਾਨੂੰ ਕੋਈ ਚਾਰਾ ਨਹੀਂ ਲੱਭ ਰਿਹਾ ਤੇ ਤੁਸੀਂ ਕਰੋਨਾ ਕਰਨ ਲੱਗ ਪਓ। ਇਹ ਵੀ ਇੱਕ ਆਸਪੈਕਟ ਜੋ ਹੈਗਾ ਸਾਨੂੰ ਥੋੜ੍ਹਾ ਜਿਹਾ ਠੀਕ ਠੀਕ ਹੈ ਡਾਕਟਰ ਦੀਪਤੀ। ਡਾਕਟਰ ਦੀਪਤੀ, ਮੈਂ ਅੱਜ ਠੀਕ ਹੈ ਪ੍ਰਾਪੀ ਬਿੰਦਾ ਅਹਿਤਿਆਤ ਨਾ ਵਰਤੇ ਆਪਣਾ ਉਹ ਨਾ ਕਰੇ ਉਹ ਨਹੀਂ ਸਮਝਾਇਆ ਜਾ ਰਿਹਾ। ਅਸੀਂ ਵਿਗਿਆਨਿਕ ਪੱਖ ਨਹੀਂ ਲੈ ਰਹੇ, ਅਸੀਂ ਮਤਲਬ ਕਿ ਇਹਨੂੰ ਪੋਲੀਟੀਕਲ ਤੇ ਐਡਮਿਨਿਸਟ੍ਰੇਟਿਵ ਤੇ ਪੋਲਿਸਿੰਗ ਵੱਧ ਕਰ ਰਹੇ ਹੈਗੇ ਹਾਂ। ਪੋਲਿਸਿੰਗ ਮਤਲਬ ਕਿ ਮੈਡੀਕਲ ਆਸਪੈਕਟ ਦੇ ਵਿੱਚ ਜਿਹੜਾ ਬਹੁਤ ਵੱਡੇ ਪੱਧਰ ਤੇ ਨਿਗਲੈਕਟ ਹੋ ਰਿਹਾ ਹੈਗਾ ਐਜੂਕੇਸ਼ਨ ਦਾ, ਖਾਸ ਤੌਰ ਤੇ ਅਸੀਂ ਉਹਨਾਂ ਜ਼ੋਰ ਐਜੂਕੇਸ਼ਨ ਤੇ ਨਹੀਂ ਲਾ ਰਹੇ ਜਿੰਦਾ ਸਾਡਾ ਜ਼ੋਰ ਮਤਲਬ ਕਿ ਚਲਾਨ ਕੱਟਣ ਦੇ ਮਤਲਬ ਕਿ ਲੋਕਾਂ ਨੂੰ ਮਤਲਬ ਕਿ ਬਰਾਮ ਤੇ ਜਾਂ ਹੋਰ ਇਹੋ ਜਿਹੇ ਕੰਮ ਕਰਨ ਤੇ ਲੱਗਿਆ ਹੋਇਆ ਹੈ।
ਡਾਕਟਰ ਦਿੱਤੀ, ਅੱਜ ਮੈਂ ਅਵੋਇਡ ਕੀਤਾ ਸੀਗਾ ਪੋਲੀਟੀਕਲ ਸਾਇੰਸ ਵਾਲਾ ਸਵਾਲ ਨਾ ਲਵਾਂ, ਪਰ ਤੁਸੀਂ ਪੋਲੀਟੀਕਲ ਸਾਇੰਸ ਨੂੰ ਵਿੱਚ ਲੈ ਕੇ ਆਏ ਹੋ, ਤੁਹਾਡਾ ਹੀ ਮਹੱਤਵਪੂਰਨ ਸਵਾਲ ਹੈ। ਮੈਂ ਕਹਾਂਗੀ ਪਬਲਿਕ ਹੈਲਥ ਦਾ ਬੰਦਾ ਹੈ ਮੈਂ ਉਸ ਤੋਂ ਬਗੈਰ ਮੇਰੇ ਵੱਲੋਂ ਕਿ ਮੈਂ ਕਹਿ ਰਿਹਾ ਕਿ ਮੇਰੀ ਮਜਬੂਰੀ ਹੈ ਜਾਂ ਮੈਂ ਨਹੀਂ ਠੀਕ ਤੁਸੀਂ ਆਪਦੀ ਜਗ੍ਹਾ ਸਹੀ ਹੋ ਡਾਕਟਰ ਸਾਹਿਬ, ਆਪਦੀ ਜਗ੍ਹਾ ਸਹੀ ਹੋ ਤੁਸੀਂ, ਤੁਸੀਂ ਆਪਦੀ ਜਗ੍ਹਾ ਸਹੀ ਹੋ। ਤੁਸੀਂ ਕਹਿ ਰਹੇ ਹੋ ਪੁਲਸਿੰਗ ਆ ਜਿਹੜੀ ਉਹ ਉਸ ਪੁਲਸਿੰਗ ਦੇ ਨਾਲ ਡਰਾਇਆ ਜਾ ਰਿਹਾ ਜਾਂ ਕਿ ਸਮਝਾਇਆ ਜਾ ਰਿਹਾ। ਡਾਕਟਰ ਬੇਦੀ, ਸ਼ੱਬੇ ਬਰਾਤ ਹੈ, ਹੋਲੀ ਹੈ, ਵਿਸਾਖੀ ਹੈ, ਈਸਟਰ ਹੈ, ਇਸ ਬਾਬਤ ਹੈ ਜਿਹੜੀਆਂ ਵੱਖ ਵੱਖ ਸਰਕਾਰਾਂ ਨੇ ਆਪਦੇ ਫੈਸਲੇ ਲੈਣੇ ਸ਼ੁਰੂ ਕਰਤੇ ਆ ਸਰ, ਉਹ ਫਿਰ ਸਵਾਲ ਪੋਲੀਟੀਕਲ ਸਾਇੰਸ 'ਤੇ ਪੁੱਛਦੇ ਆ ਲੋਕ ਕਿ ਜਿੱਥੇ ਰੈਲੀਆਂ ਹੋ ਰਹੀਆਂ, ਜਿੱਥੇ ਤੁਹਾਡੇ ਆਪਦੇ ਸਮਾਗਮ ਹੋ ਰਹੇ ਆ, ਉੱਥੇ ਸਰ ਕਰੋਨਾ ਨਹੀਂ ਆਉਂਦਾ, ਉੱਥੇ ਫੈਲਦਾ ਨਹੀਂ ਗਾ? ਇਹ ਸਵਾਲ ਸਰ ਲੋਕਾਂ ਦਾ ਵਾਰ ਵਾਰ ਹੁੰਦਾ। ਮੈਂ ਅੱਜ ਕੋਸ਼ਿਸ਼ ਕਰ ਰਿਹਾ ਸੀ ਮੈਂ ਸਵਾਲ ਨਾ ਲੈ ਕੇ ਆਵਾਂ, ਪਰ ਇਹ ਸਵਾਲ ਆਪ ਮੁਹਾਰੇ ਸਾਹਮਣੇ ਆ ਰਿਹਾ। ਡਾਕਟਰ ਬੇਦੀ, ਦੇਖੋ ਉਹੀ ਵਾਇਰਸ ਹੈ, ਉਹੀ ਅਸੀਂ ਲੋਕੀ ਹੈਗੇ ਹਾਂ, ਉਹੀ ਮਾਰਚ ਦਾ ਮਹੀਨਾ ਹੈ, 2020 ਸੀਗਾ ਤੇ ਹੁਣ 2021 ਹੈ। 2020 ਇਸ ਸਮੇਂ 'ਚ 500 ਕੇਸ ਹਿੰਦੁਸਤਾਨ 'ਚ ਮਿਲੇ ਸੀਗੇ ਤੇ ਅਸੀਂ ਲੋਕਡਾਊਨ ਕਰ ਦਿੱਤਾ ਸੀਗਾ। ਅੱਜ ਜਿਹੜੇ ਹੈਗੇ ਆ ਲੱਖਾਂ ਦੇ ਵਿੱਚ ਜਿਹੜੇ ਅੱਜ ਤੱਕ ਆਲਰੇਡੀ ਜਿਹੜੇ ਅਸੀਂ ਆਈਡੈਂਟੀਫਾਈ ਕਰ ਚੁੱਕੇ ਹਾਂ, ਕੇਸਿਸ ਆ ਚੁੱਕੇ ਹੈ, ਅਸੀਂ ਕੁਛ ਵੀ ਨਹੀਂ ਕਰਦੇ ਪਏ। ਹੁਣ ਸਾਨੂੰ ਇਹ ਪਤਾ ਦੱਸਣਾ ਹੈ ਕਿ ਅਸੀਂ ਪਹਿਲਾਂ ਗਲਤ ਸੀਗੇ ਕਿ ਹੁਣ ਗਲਤ ਹੈ। ਇੱਕ ਜਗ੍ਹਾ ਤੇ ਅਸੀਂ ਗਲਤ ਹੈਗੇ ਹਾਂ। ਦੂਜੀ ਗੱਲ, ਮੈਂ ਇੱਥੇ ਇਹ ਗੱਲ ਕਰਕੇ ਤੁਹਾਡੀ ਗੱਲ ਦੀ ਖਤਮ ਕਰਨਾ ਚਾਹੂੰਗਾ ਕਿ ਅੱਜ ਜੋ ਮੈਨੂੰ ਹਾਲਾਤ ਨਜ਼ਰ ਆਉਂਦੇ ਪਏ ਨੇ ਉਹ ਇਹ ਨੇ ਕਿ ਪਰਸਨਲ ਪ੍ਰੋਟੈਕਸ਼ਨ ਆਪਣੀ ਜਿਹੜਾ ਕਰ ਗਿਆ ਔਰ ਜਿਹੜਾ ਡਰ ਗਿਆ ਸਮਝੋ ਉਹ ਬਚ ਗਿਆ। ਡਰਨ ਦਾ ਮਤਲਬ ਮੈਂ ਉਸ ਤਰ੍ਹਾਂ ਨਹੀਂ ਲੈ ਰਿਹਾ ਕਿ ਡਰਨਾ ਦਾ ਮਤਲਬ ਹੈ ਕਿ ਕੋਈ ਡਰ ਕੇ ਅੰਦਰ ਸੁਗੜ ਕੇ ਬਹਿ ਜਾਓ, ਮਗਰ ਸਾਵਧਾਨੀ ਸਾਰੀ ਬਦਲੋ ਔਰ ਆਪਣੀ ਪਰਸਨਲ ਪ੍ਰੋਟੈਕਸ਼ਨ ਜੇ ਤੁਸੀਂ ਰੱਖੋਗੇ ਉਹੀ ਜਿਹੜੀ ਤੁਹਾਡੀ ਬਚਾਵ ਦਾ ਗਰੰਟੀ ਹੈਗੀ ਹੈ। ਲੋਕਾਂ ਵੱਲੋਂ ਜਾਂ ਸਰਕਾਰਾਂ ਵੱਲੋਂ ਕੋਈ ਉਮੀਦ ਨਾ ਰੱਖੋ ਤੇ ਬੈਟਰ ਰਹੋਗੇ। ਡਾਕਟਰ ਬੇਦੀ, ਲੋਕਡਾਊਨ ਜਾਂ ਕਰਫਿਊ ਕੋਈ ਸਮੱਸਿਆ ਦਾ ਹੱਲ ਹੈਗਾ? ਲੋਕਡਾਊਨ ਤੇ ਕਰਫਿਊ ਜਿਹੜਾ ਹੈਗਾ ਉਹ ਲਾਸਟ ਮਈਆ ਹੈਗਾ, ਉਸ ਤੋਂ ਪਹਿਲਾਂ ਤਿੰਨ ਚੀਜ਼ਾਂ ਅਗੇਨ ਦੁਬਾਰਾ ਜਿੰਨੀ ਵਾਰ ਮਰਜ਼ੀ ਅਸੀਂ ਇਹਨੂੰ ਰਿਪੀਟ ਕਰ ਲਈਏ, ਮਾਸਕ ਪਹਿਨੋ, ਸੋਸ਼ਲ ਡਿਸਟੈਂਸਿੰਗ, ਸੈਨੀਟਾਈਜੇਸ਼ਨ ਜਾਂ ਹੱਥ ਧੋਣਾ, ਇਹ ਗੱਲਾਂ ਹੈਗੀਆਂ ਜਿਹੜੇ ਦੇਖੇ ਗਏ ਨੇ ਕਿ ਜਿਹੜੀ ਖੁੱਲੀ ਜਗ੍ਹਾਵਾਂ ਤੇ ਲੋਕੀ ਹੈਗੇ ਨੇ ਉੱਥੇ ਇਹ ਘੱਟ ਇੱਕ ਦੂਜੇ ਨੂੰ ਸਪਰੈਡ ਹੋ ਰਿਹਾ, ਮਗਰ ਜੇ ਤੁਸੀਂ ਅਗਰ ਕਿਸੇ ਕਲੋਜ਼ ਜਗ੍ਹਾ ਤੇ ਇਹਨੂੰ ਰਹੋਗੇ ਤੇ ਉੱਥੇ ਇਹਦੀ ਜਿਹੜੀ ਹੈਗੀ ਹੈ ਇਨਫੈਕਸ਼ਨ ਹੋਣ ਦੀ ਜਿਹੜੇ ਚਾਂਸਿਸ ਨੇ ਉਹ ਵੱਧ ਨੇ। ਡਾਕਟਰ ਬੇਦੀ, ਇੱਕ ਮਾਸਕ ਤੇ ਵੈਕਸੀਨ ਨੂੰ ਕੰਪੇਅਰ ਕੀਤਾ ਜਾ ਰਿਹਾ, ਮੈਂ ਥੋੜ੍ਹਾ ਜਿਹਾ ਤੁਹਾਡੇ ਤੋਂ ਸਮਝਣਾ ਚਾਹੁੰਦਾ ਡਾਕਟਰ ਬੇਦੀ, ਜਿਹੜਾ ਬੰਦਾ ਮਾਸਕ ਰੈਗੂਲਰ ਲਾ ਰਿਹਾ ਜਿੱਥੇ ਵੀ ਕਿਤੇ ਭੀੜ ਵਿੱਚ ਜਾਂਦਾ ਜਾਂ ਕਿਤੇ ਬਾਹਰ ਨਿਕਲਦਾ ਘਰੋਂ, ਅਤੇ ਉਹ ਵੈਕਸੀਨੇਸ਼ਨ ਨਹੀਂ ਕਰਵਾ ਰਿਹਾ, ਮੈਂ 45 ਸਾਲ ਤੋਂ ਉੱਪਰ ਵਾਲੇ ਦੀ ਗੱਲ ਕਰ ਰਿਹਾ ਜਿਹੜੀ ਸਾਡੇ ਹੁਣ ਫਿਲਹਾਲ ਜਿਹਨੂੰ ਇੱਕ ਸਹੂਲਤ ਮਿਲੀ ਹੋਈ ਹੈ ਕਿ 45 ਸਾਲ ਤੋਂ ਉੱਪਰ ਵਾਲਾ ਟੀਕਾ ਲਗਵਾ ਸਕਦਾ, ਮਾਸਕ ਅਤੇ ਵੈਕਸੀਨ ਨੂੰ ਸਰ ਤੁਸੀਂ ਬਰਾਬਰ ਮੰਨਦੇ ਹੋ ਡਾਕਟਰ ਬੇਦੀ? ਇਹ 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 ਦੇਖੋ ਇਹਨਾਂ ਦਾ ਕੰਬੀਨੇਸ਼ਨ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਹੁਣ ਇਹ ਮਾਸਕ ਜਿਹੜਾ ਹੈਗਾ ਉਹ ਮਾਸਕ ਤੁਹਾਨੂੰ ਇਨਫੈਕਟ ਹੋਣ ਤੋਂ ਪ੍ਰੀਵੈਂਟ ਕਰੇਗਾ, ਤੁਹਾਨੂੰ ਬਚਾਏਗਾ ਪ੍ਰੀਵੈਂਟ ਹੋਣ ਤੋਂ। ਵੈਕਸੀਨ ਇਹ ਹੈਗੀ ਹੈ ਕਿ ਜੇ ਤੁਹਾਨੂੰ ਇਹ ਵਾਇਰਸ ਜਿਹੜਾ ਹੈਗਾ ਉਹ ਤੁਹਾਨੂੰ ਤੁਹਾਡੇ ਵਿੱਚ ਆਉਂਦਾ ਹੈ ਤੇ ਤੁਹਾਡੇ ਵਿੱਚ ਅੰਦਰ ਇਹ ਐਂਟੀਬਾਡੀਜ਼ ਮੌਜੂਦ ਹੋਣਗੀਆਂ ਜਿਹੜੀ ਉਸ ਵਾਇਰਸ ਨਾਲ ਤੁਹਾਨੂੰ ਲੜਨ ਵਿੱਚ ਸਹਾਇਤਾ ਕਰਨਗੀਆਂ। ਤੋ ਦੋਨੋਂ ਚੀਜ਼ਾਂ ਅਗਰ ਨਾਲ ਕਰੋਗੇ ਤੇ ਕਾਫੀ ਜ਼ਿਆਦਾ ਹੱਦ ਤੱਕ ਅਸੀਂ ਇਹ ਇਸ ਤੋਂ ਬਚਾਅ। ਠੀਕ ਹੈ ਸਰ, ਕੰਬੀਨੇਸ਼ਨ ਹੈ ਜਿਹੜਾ ਉਹ ਪਰਫੈਕਟ ਹੋਣਾ ਚਾਹੀਦਾ, ਕੰਪੈਰੀਜ਼ਨ ਤੁਸੀਂ ਨਹੀਂ ਮੰਨਦੇ ਪਏ। ਡਾਕਟਰ ਦੀਪਤੀ ਸਰ, ਲਾਸਟ ਸਵਾਲ ਤੁਹਾਨੂੰ ਕਰ ਰਿਹਾ। ਡਾਕਟਰ ਦੀਪਤੀ, ਹੁਣ ਸਰ ਲੋਕਾਂ ਦੇ ਮਨ ਵਿੱਚ ਇਹ ਡਰ ਬੈਠਿਆ ਹੋਇਆ ਕਿ ਪਹਿਲਾਂ ਵੀ ਸਾਡੇ ਰੁਜ਼ਗਾਰ ਖੁੱਸ ਗਏ, ਸਾਡੇ ਕੋਲ ਪੈਸੇ ਖਤਮ ਹੋ ਗਏ ਸੀ, ਉਹ ਦੌਰ ਵੀ ਤੁਸੀਂ ਦੇਖਿਆ ਜਦੋਂ ਮਜ਼ਦੂਰ ਸੜਕਾਂ 'ਤੇ ਜਾਂਦੇ ਸੀ ਦੇਖੇ, ਭੁੱਖੇ ਢਿੱਡ ਲੋਕ ਦੇਖੇ। ਡਾਕਟਰ ਦੀਪਤੀ, ਹੁਣ ਲੋਕਾਂ ਦਾ ਇਹ ਸਵਾਲ ਹੈਗਾ ਕਿ ਇਹ ਨਵਾਂ ਸਟ੍ਰੇਨ ਜਿਹੜਾ ਦੱਸਿਆ ਜਾ ਰਿਹਾ, ਅਲੱਗ ਅਲੱਗ ਤਰ੍ਹਾਂ ਦਾ ਨਿਊ ਸਟ੍ਰੇਨ ਜਿਹਨੂੰ ਕਿਹਾ ਜਾ ਰਿਹਾ, ਉਹਨਾਂ ਦੀ ਰੋਜ਼ੀ ਰੋਟੀ 'ਤੇ ਕੋਈ ਖਤਰਾ ਤਾਂ ਨਹੀਂ ਹੈਗਾ ਸਰ? ਦੇਖੋ ਰੋਜ਼ੀ ਰੋਟੀ ਦੇ ਖਤਰਾ ਤਾਂ ਗੱਲ ਹੈਗੀ, ਸਰਕਾਰ ਨੇ ਕੀ ਫੈਸਲੇ ਲੈਣੇ ਨੇ। ਤੁਸੀਂ ਗੱਲ ਕੀਤੀ ਲੋਕਡਾਊਨ ਦੀ ਜਾਂ ਮਤਲਬ ਕਿ ਕਰਫਿਊ ਦੀ, ਮੈਂ ਗੱਲ ਕਰਦਾ ਵੀ ਦੇਖੋ ਜਦੋਂ ਜ਼ਰੂਰੀ ਸੀਗਾ ਉਦੋਂ ਲਗਾਉਣਾ ਜ਼ਰੂਰੀ ਚਾਹੀਦਾ ਸੀਗਾ, ਪਰ ਸਾਰੇ ਵੱਡੀ ਗੱਲ ਜਿਹੜੀ ਮੈਂ ਫਿਰ ਕਹਿੰਦਾ ਕਿ ਇਹ ਗੱਲ ਸਮਝਾਉਣੀ ਚਾਹੀਦੀ ਹੈ ਵੀ ਅਸੀਂ ਲੋਕਡਾਊਨ ਕਿਉਂ ਲਾ ਰਹੇ ਹੈਗੇ ਹਾਂ। ਮੈਂ ਕਹਿੰਦਾ ਵੀ 21 ਦਿਨ ਦਾ ਲੋਕਡਾਊਨ ਅਸੀਂ ਲਾਇਆ ਪਹਿਲਾਂ 20 ਤਰੀਕ ਤੋਂ ਸ਼ੁਰੂ ਕੀਤਾ ਸੀਗਾ ਪਿਛਲੇ ਸਾਲ, ਪਰ ਅਸੀਂ 21 ਦਿਨ ਕਿਉਂ ਚੁਣੇ ਇਹ ਅੱਜ ਤੱਕ ਕਿਸੇ ਨੇ ਨਹੀਂ ਦੱਸਿਆ। ਮੈਂ ਕਈ ਵਾਰੀ ਕਈ ਥਾਵਾਂ ਦੇ ਅਖਬਾਰਾਂ ਨੇ ਲਿਖਿਆ, ਮੈਂ ਬੋਲਿਆ ਵੀ 21 ਦਿਨ ਦਾ ਇੱਕ ਰੈਸ਼ਨਲ ਸੀਗਾ, ਸਾਇੰਟਿਫਿਕ ਬੇਸਿਸ ਸੀਗਾ, ਉਹਦਾ ਵਿਗਿਆਨਿਕ ਵੱਲੋਂ ਵੀ ਬੇਸ ਸੀਗਾ, ਤੇ
किसी ने नहीं दसा भी 21 दिन का मतलब सीगा भी वायरस जो बॉडी के अंदर जाता है वो 14 दिनों के सिम्पटम प्रोड्यूस कर रहा है, 2 से 14 दिनों के 14 दिन थे, एक हफ्ता अभी ग्रेस का बढ़ा के रखे ताकि माड़ा मोटा भी जो इधर उधर हो तो अभी वो तो अभी 21 दिन का लॉकडाउन लाया था भी 21 दिन जो तुम मतलब कि बहुत धन्यवाद डॉक्टर दीप जी, थोड़ा डॉक्टर बेदी थोड़ा भी बहुत धन्यवाद। अभी तकरीबन सारे सवाल लैन की कोशिश की है तो इस कोशिश के विचाले चीज़ा सामने साढ़े आदियाँ 1, 2, 4, 16, 256 भी हो सकते हैं मरीज, पर डॉक्टर दीपती हरी कहते हैं कि डरन की लड़ नहीं हैगी, घबराने की लड़ नहीं हैगी, पर जोड़ा नवा स्ट्रेन हैगा वो फैलता कि ज़्यादा हैगा, डॉक्टर बेदी भी इस बारे गल कर रहे हैं, तो मास्क तो वैक्सीन ਕਿੰਨਾ ਵੱਡਾ ਇਲਾਜ ਹੈਗੇ ਆ ਉਹ ਮੈਡੀਕਲ ਸਾਇੰਸ ਤੋਂ ਸਮਝਣ ਦੀ ਜ਼ਰੂਰਤ ਹੈਗੀ ਆ, ਅਤੇ ਵਾਰ ਵਾਰ ਸਾਇੰਸ ਦੀ ਗੱਲ ਆਉਂਦੀ ਹੈ ਤਾਂ ਵਿਗਿਆਨਿਕ ਪੱਖ ਹੈ ਜਿਹੜਾ ਉਹ ਜ਼ਿਆਦਾ ਸਮਝਣਾ ਜ਼ਰੂਰੀ ਹੈ, ਨਾ ਕਿ ਰਾਜਨੀਤਿਕ ਪੱਖ। ਅਤੇ ਕਰੋਨਾ ਦੇ ਕਿੰਨੇ ਸਟ੍ਰੇਨ ਹੈ ਤੁਹਾਨੂੰ ਇਸ ਡਿਬੇਟ ਦੇ ਵਿੱਚ ਮੈਂ ਉਮੀਦ ਕਰਦਾ ਸਮਝ ਆ ਗਏ ਹੋਣਗੇ। ਬਹੁਤ ਧੰਨਵਾਦ।